दस अज गण ले लिए दस अगले महीने सौ अगले महीने इस तरह जी चलता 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 है। 46 साल का मेरा सफर है जी। राजपुरा नेड़ले पिंड कुथा खेड़ी दा वसनीक जसपाल सिंह पाला जो साल 1902 दे पत्थर दे रिकॉर्ड ते चाबी भर के चलन वालियां मशीनां नूं सांभी बैठा है। जसपाल सिंह कोल पत्थर दे रिकॉर्डां दा बेशुमार खजाना है ते उसने इह भारत दे वख-वख सूबियां विच जाके इकत्तर कीता है। उसदे माता वल्लों मुल लै के दित्ते होए टेप रिकॉर्ड दे शौक तों लाया होया बूटा हुण बोहड़ बन गया है। हुण उसदे रिकॉर्डां दी कलैक्शन ते बच्चे PhD तक करन लग पए ने पर घर दी तंगी तुरशी उसदा खेड़ा छड्डन दा ना नहीं लै रही। इस खजाने संबंधी जद जसपाल सिंह दे नाल गलबात कीती गई तां उन्हां दस्या कि उन्हां कोल इक पत्थर दा रिकॉर्ड है जो साल 1902 दा बनिया होया है। इस दे नाल उन्हां कोल मुहम्मद असलम गौहर खान मुमताज अली मास्टर लोबी पंडित जवाहरलाल नेहरू दी स्पीच रंजना मिस दुलारी भाई शैला जी दरबारी रागी मुमताज मुहम्मद अली सुरिंदर कौर सुचेत बाला ते सुरिंदर बावा वर्गे कई कलाकारां ते पाकिस्तान दे पत्थर दे बने रिकॉर्डां दा दुर्लभ खजाना है। उस कोल चाबी ते बिजली नाल चलन वालियां मशीनां जिन्हां विच HMV यामा रशियन वीडियोकॉन मर्फी फिलिप्स ते होर कंपनी दीआं 1.5 दर्जन दे करीब मशीनां ने। आओ तुहानूं वी विखाने आ राजपुरा दे वसनीक जसपाल सिंह पाले कोल मौजूद करीब 125 साल पुराने पत्थर दे रिकॉर्डां दा बेशकीमती खजाना। मेरा नाम जी जसपाल सिंह पिंड कुत्था खेड़ी तहसील राजपुरा जी जिला पटियाला। ते भाई जिहड़ा अपने कोले आह इन्ना समान पिया रिकॉर्डिंग दा पिया रिकॉर्ड पए है कैसटां पईआं ग्रामोफोन पए है टेप रिकॉर्ड पए है इहदे बारे जानकारी दिओ। तुहानूं सब तों पहलां इह शौक कित्थों जाग गिआ? जदों जी मैं स्कूल ते पढ़ के आउंदा हुंदा सी स्कूल ते पढ़ के आ के बस उदों इक संगीत दा दौर सी भी स्पीकर लगते होंगे जी पिंडा च विआह शादियों वो उत्थे आ के मैं मतलब पढ़ के आन के स्पीकर वाले भाई को बैठ जाना जदों फिर उदों सूइयां बदलते होंगे सी पत्थर दे रिकॉर्ड चलते होंगे वो सूइयां चक्की जानियां हौली हौली फिर स्पीकर वाले भाई को बैठन लगे जी गाने लगे सुनना फिर तकरीबन दौर चलता रहा जी स्त्री काफ़ी देर फिर 1975 दे विच टेप रिकॉर्ड आई सी कुन्नी मतलब सोनू टोन दी। ठीक है जी। वो फिर मैं यानी कि 300 रुपये की ली सी 200 रुपया मेरा बनया मेरी 10 रुपये दिहाड़ी होंगी सी 100 रुपया मेरी माँ ने मैनू दिया जी मैं 300 रुपये ले ली 5 कैसटा नाल मिलिया मैनू। तो उस तो बाद 6 महीने मैं कैसटा सुनने का टाइम ना मिलया जदों सुन लग्या वो जाम जी हो गई दाने जी भुनन लग गई जी कुड़कुड़ लग गई करना। उस तो बाद फिर जी मैं मेरे दिमाग ने सोचा भी क्यों ना रिकॉर्ड खरीदे जाना भी इन्हों की जिहड़ी है उम्र है लंबी है छेती खराब हो। ठीक है। उस तो बाद जी फिर जो चलो चाल अज दस अज रिकॉर्ड ले लिए दस अगले महीने सौ अगले महीने इस तरह जी चलता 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 है। 46 साल का मेरा सफर है जी जिहड़ा मैं उरे तक अज तक पहुँच गया। तो फिर सब तो पहला तुसीं किहड़ा रिकॉर्ड खरीदया? पत्थर दे आए सी उन्होंने पत्थर दे विच इक रिकॉर्ड आए सी नरेंद्र बेबा दा आले मैं सांभ कुंजियां धीआं घर चलियां सरदारी हुण जी मेरे कोल ओह प्लास्टिक च सांभे पिआ मैं उहनूं यानी कि मतलब दूसरे तीसरे दिन सुन लैंदा। पाला सिंह तुसीं दस्या वी तुहाडे तुहानूं काफ़ी देर पुराना इह हैगा शौक जागिआ होइआ तुहाडे कोल रिकॉर्ड जी कलैक्शन हैगी है इह किन्नी कु पुराणी सब तों पुराणे पुराणा रिकॉर्ड तुहाडे कोल जिहड़ा हैगा पत्थर वाला किन्ने किहड़े साल दा? मेरे कोल जी 1902 दा जी ਗੋਹੜ ਜਾਨ ਦਾ ਗਾਇਆ ਹੋਇਆ ਉਸ ਤੋਂ ਬਾਅਦ ਭਾਈ ਸ਼ੈਲਾ ਜੀ ਹੋਏ ਜੀ ਅੱਛਾ ਜੀ ਜਿਹਨੇ 1925-28 ਦੇ ਲਗਭਗ ਆਇਆ ਜਿਹਨੇ ਕਿ ਮਤਲਬ ਮਿਸ ਮੁੰਨੀ ਹੋ ਗਈ ਭਾਈ ਅਕਸ਼ਰ ਸਿੰਘ ਜੀ ਗੁਰਮੁਖ ਸਿੰਘ ਸੁਰਮੁਖ ਸਿੰਘ ਮਿਸ ਦੁਲਾਰੀ ਜਿਹਨੇ ਕਿ ਬਹੁਤ ਜਿਹਨੇ ਕਿ ਮਤਲਬ ਪਾਕਿਸਤਾਨ ਦੇ 47 ਤੋਂ ਪਹਿਲਾਂ ਦੀ ਮੇਰੇ ਕੋਲ ਜਿਹੜੀ ਹੈ
ਉਹ ਕਲੈਕਸ਼ਨ ਪਈ ਹੈ। ਹਾਂ ਕਲੈਕਸ਼ਨ ਜ਼ਿਆਦਾ ਤੁਹਾਡੇ ਕੋਲੇ, ਮਤਲਬ ਪੱਥਰ ਦੇ ਰਿਕਾਰਡਾਂ ਤੋਂ ਲੈ ਕੇ ਹੁਣ ਤੱਕ ਦੇ ਰਿਕਾਰਡਾਂ ਦਾ ਸਾਰੇ ਤਕਰੀਬਨ ਸਾਰੇ ਹੈਗੇ ਆ। ਹਾਂ ਇਹ ਤਾਂ ਜੀ ਸਮੁੰਦਰ ਹੈ, ਸਾਰੀ ਚੀਜ਼ ਇਕੱਠੀ ਨਹੀਂ ਹੁੰਦੀ ਹੈਗੀ, ਜਿਹੜੀ ਚੀਜ਼ ਵੀ ਮੈਨੂੰ ਮਿਲੀ ਹੈ ਇੱਕ ਵਾਰੀ ਆ ਗਈ ਮੇਰੇ ਕੋਲ, ਮੈਂ ਜਾਣ ਨਹੀਂ ਤੁਸੀਂ ਜਾਣ ਨਹੀਂ ਦਿੱਤੀ। ਥੋੜਾ ਕੰਮ ਕਰ ਕੇ ਤੁਸੀਂ ਕਰਦੇ ਕੀ ਹੈ? ਮੈਂ ਜੀ ਲੱਕੜੀ ਦਾ ਕੰਮ ਕਰਦਾ ਪ੍ਰਾਈਵੇਟ ਫੈਕਟਰੀ। ਅੱਛਾ ਪ੍ਰਾਈਵੇਟ ਫੈਕਟਰੀ 'ਚ ਲੱਕੜੀ ਦਾ ਕੰਮ ਕਰਦਾ। ਅਤੇ ਮਤਲਬ ਛੁੱਟੀ ਵਾਲੇ ਦਿਨ ਫਿਰ ਕੀ ਛੁੱਟੀ ਵਾਲੇ ਦਿਨ ਕੀ ਕਰਦੇ ਹੋ ਤੁਸੀਂ? ਛੁੱਟੀ ਵਾਲੇ ਦਿਨ ਮੈਨੂੰ ਐਤਵਾਰ ਦੀ, ਵੈਸੇ ਤਾਂ ਛੁੱਟੀ ਹੁੰਦੀ ਨਹੀਂ ਜੀ, ਮੈਂ ਧੱਕੇ ਨਾਲ ਛੁੱਟੀ ਕਰ ਲੈਂਦਾ। ਮੈਂ ਐਤਵਾਰ ਨੂੰ ਆਪਣੇ ਸਮਾਨ ਦੀ ਸਾਫ਼ ਸਫ਼ਾਈ ਕਰਦਾ। ਠੀਕ ਹੈ ਜੀ। ਅਤੇ ਫਿਰ ਤੁਸੀਂ ਜਿਹੜਾ ਇਹ ਦੱਸਿਆ ਵੀ ਤੁਹਾਡੇ ਕੋਲ 1902 ਦੇ ਹੈਗੇ ਰਿਕਾਰਡ, ਹੋਰ ਰਿਕਾਰਡ ਹੈਗੇ ਆ, ਇਹ ਤੁਸੀਂ ਕਿੱਥੋਂ ਕਿੱਥੋਂ ਖਰੀਦੇ ਫਿਰ? ਇਹ ਜੀ ਮੈਂ 6 ਸੂਬੇ ਘੁੰਮ ਚੁੱਕਿਆ ਜੀ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਆਪਣਾ ਯੂਪੀ, ਬਿਹਾਰ, ਸਾਰੀ ਦਿੱਲੀ, ਸਾਰੀ ਚੰਡੀਗੜ੍ਹ ਜੀ, ਮਤਲਬ ਪੰਜਾਬ ਦਾ ਤਾਂ ਏਰੀਆ ਕੋਈ ਐਸਾ ਏਰੀਆ ਨਹੀਂ ਹੈ ਜਿੱਥੇ ਨਾ ਮੈਂ ਗਿਆ ਹੋਣਾ। ਅੱਛਾ ਜੀ, ਫਿਰ ਤੁਹਾਨੂੰ ਉੱਥੋਂ ਮਤਲਬ ਮਿਲ ਜਾਂਦੇ ਸੀਗੇ ਰਿਕਾਰਡ? ਹਾਂ ਮਿਲ ਜਾਂਦੇ। ਅਤੇ ਹੁਣ ਫਿਰ ਤੁਹਾਡੇ ਕੋਲ ਲੋਕ ਦੇਖਣ ਵਾਸਤੇ ਆ ਜਾਂਦੇ ਰਿਕਾਰਡ ਵਗੈਰਾ, ਜਦੋਂ ਲੋਕਾਂ ਨੂੰ ਪਤਾ ਲੱਗ ਜਾਂਦਾ? ਹਾਂ ਜੀ ਹਾਂ, ਆਉਂਦੇ ਹਾਂ ਜੀ ਦੇਖਣ ਵਾਸਤੇ ਆਉਂਦੇ। ਅੱਛਾ, ਫਿਰ ਤੁਹਾਨੂੰ ਲੋਕ ਜ਼ੋਰ ਵੀ ਪਾਉਂਦੇ ਹੋਣੇ ਵੀ ਸਾਨੂੰ ਇਹ ਵੇਚ ਦਿਓ, ਸਾਨੂੰ ਦੇ ਦਿਓ, ਸਾਨੂੰ ਇਸ ਤਰ੍ਹਾਂ ਕਰ ਦਿਓ? ਹਾਂ ਜੀ ਹਾਂ, ਬਹੁਤ ਕੁਛ ਕਹਿੰਦੇ ਆ ਜੀ ਵੀ ਜਿੰਨੇ ਮਰਜ਼ੀ ਮੰਗੋ, ਪੈਸੇ ਮੂੰਹ ਮੰਗੇ ਮਿਲਦੇ ਆ, ਪਰ ਮੈਂ ਵੇਚਦਾ ਨਹੀਂ। ਅੱਛਾ ਜੀ, ਮੇਰੇ ਹੁਣ ਵੀ ਮੇਰੀਆਂ ਰਗਾਂ ਦੇ ਵਿੱਚ ਸੰਗੀਤ ਦੌੜ ਰਿਹਾ ਜੀ, 24 ਘੰਟੇ ਦੌੜਦਾ ਰਹਿੰਦਾ, ਮੈਨੂੰ ਸੰਗੀਤ ਤੋਂ ਬਗੈਰ ਕੋਈ ਨਸ਼ਾ ਹੈ ਨਹੀਂ। ਤੇ ਪੰਜਾਬੀ ਦੇ ਕਿਹੜੇ ਕਿਹੜੇ ਰਿਕਾਰਡ ਆਪਣੇ ਕੋਲ ਪਏ ਆ? ਪੰਜਾਬੀ ਦੇ ਤਕਰੀਬਨ 1000 ਕਲਾਕਾਰਾਂ ਦੇ ਰਿਕਾਰਡ ਪਏ ਆ ਜੀ ਮੇਰੇ ਕੋਲ। ਪੰਜਾਬੀ ਯੂਨੀਵਰਸਿਟੀ ਦੇ ਇੱਕ ਬੰਦੇ ਨੇ, ਇੱਕ ਮੁੰਡੇ ਨੇ PhD ਕਰ ਲਈ ਜੀ, ਉਹ ਮੇਰਾ ਸਾਰਾ ਕੁਛ ਗਿਣ ਗਿਆ ਜੀ। ਅੱਛਾ ਜੀ, 1000 ਕਲਾਕਾਰਾਂ ਦੇ ਪੰਜਾਬ ਦੇ ਰਿਕਾਰਡਿੰਗ ਪਏ ਹੈ। ਮਤਲਬ ਜਿਵੇਂ ਜਿਹੜੇ ਪੰਜਾਬੀ ਹੁਣ ਪੰਜਾਬੀ ਦੌਰ ਵਾਲੇ ਹੈਗੇ ਆ, ਜਿਵੇਂ ਸੁਰਿੰਦਰ ਸ਼ਿੰਦਾ ਜੀ ਹੋ ਗਏ, ਮਾਨਕ ਸਾਹਿਬ ਨੇ ਹੋ ਗਏ, ਇਹ ਸਭ ਦੇ ਪਏ ਹੈ? ਸਭ ਦੇ ਪਏ। ਕਿਹੜਾ ਕਿਹੜਾ ਰਿਕਾਰਡ ਪਿਆ ਸੁਰਿੰਦਰ ਸ਼ਿੰਦਾ ਦਾ? ਸ਼ਿੰਦੇ ਦਾ ਪਹਿਲਾ ਰਿਕਾਰਡ 1976 ਵਾਲਾ ਝਾਂਜਰ ਰੰਗ ਕੜਾ ਦੇ ਮਿੱਤਰਾ, ਉਸ ਤੋਂ ਬਾਅਦ ਆ ਗਿਆ ਸੀ ਨੀ ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਚੁੱਕੀ, ਘੁੰਡ ਵਿੱਚ ਜੀ ਸ਼ਰਾਰਤ ਕਰ ਗਈ, ਨਿਕਲ ਗਿਆ ਫੈਰ ਫੋਕਾ ਹੈ ਜੀ, ਮੈਨੂੰ ਕਹਿੰਦਾ ਲਾਣੇਦਾਰ ਨੀ, ਕਦੇ ਚਾਹ ਦੀ ਕੁੱਟ ਪਿਆ ਕਰ। ਠੀਕ ਹੈ ਜੀ, ਤਕਰੀਬਨ ਸਾਰੇ ਸਾਰੇ ਰਿਕਾਰਡ ਤੁਹਾਡੇ ਕੋਲ ਪਏ ਹੈ। ਤੁਹਾਨੂੰ ਮਤਲਬ ਇੱਕ ਤਰ੍ਹਾਂ ਦਾ ਜਨੂੰਨ ਹੈ, ਸ਼ੌਕ ਹੈ ਇਹ? ਹਾਂ ਸ਼ੌਕ ਹੈ। ਤੁਸੀਂ ਮਤਲਬ ਸਰਕਾਰ ਤੋਂ ਜਾਂ ਆਮ ਕੀ ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ ਸਰਕਾਰ ਤੁਹਾਡੀ ਕਿਸ ਤਰ੍ਹਾਂ ਸਹਾਇਤਾ ਕਰ ਸਕਦੀ ਹੈ ਕੋਈ? ਪਹਿਲਾਂ ਤਾਂ ਜੀ ਮੇਰੀ ਸਰਕਾਰੀ ਦਰਬਾਰੇ ਪਹੁੰਚ ਨਹੀਂ ਹੈਗੀ। ਅੱਛਾ ਅੱਛਾ, ਨਾ ਮੈਂ ਕਿਸੇ ਨੂੰ ਜਾਣਦਾ, ਨਾ ਮੈਂ ਅੱਜ ਤੱਕ ਗਿਆ ਹੈਗਾ। ਅੱਛਾ ਜੀ, ਬਸ ਮੈਂ ਤਾਂ ਇਹ ਕਹਿਣਾ ਵੀ ਮੈਂ ਮਰਦੇ ਜਦ ਤੱਕ ਸਾਹ 'ਚ ਸਾਹ ਹੈ ਜੀ, ਆਪਣੀ ਸੇਵਾ ਕਰਦਾ ਰਹਾਂਗਾ ਮਾਂ ਬੋਲੀ ਦੀ। ਅੱਛਾ ਜੀ, ਕੋਈ ਕਿਸੇ ਪਰਮਾਤਮਾ ਨੇ ਚਾਹਿਆ, ਕਿਸੇ ਨੇ ਮੇਰੀ ਸਹਾਇਤਾ ਕਰਤੀ, ਦੇਖੀ ਜਾਏ। ਠੀਕ ਹੈ, ਤੁਸੀਂ ਕੀ ਚਾਹੁੰਦੇ ਹੁਣ? ਤੁਹਾਡੀ ਸਰਕਾਰ ਤੁਹਾਡੀ ਜਾਂ ਕੁਝ ਸਮਾਜ ਸੇਵੀ ਸੰਸਥਾ ਹੈਗੀ ਹੈ, ਤੁਹਾਡੀ ਕੀ ਸੇਵਾ ਕਰ ਸਕਦੀ ਹੈ? ਮਤਲਬ ਮੈਂ ਤਾਂ ਇਹੀ ਚਾਹੁੰਦਾ ਜੀ ਵੀ ਮੈਨੂੰ ਕਿਤੇ ਸ਼ਹਿਰ ਦੇ ਵਿੱਚ ਕੋਈ ਮਾੜੀ ਮੋਟੀ ਇੱਕ ਕਮਰਾ ਬਣਾ ਕੇ ਦੇ ਦੇਣਾ, ਇੱਕ 'ਚ ਮੈਂ ਰਹਿ ਲਵਾਂਗਾ, ਇੱਕ 'ਚ ਮੈਂ ਆਪਣਾ ਮਿਊਜ਼ੀਅਮ ਬਣਾ ਲਾਂ, ਦੁਨੀਆ ਮਤਲਬ ਦੇਖਣਾ ਹੋਊਗੀ, ਪੰਜਾਬ ਦੀਆਂ ਯੂਨੀਵਰਸਿਟੀਆਂ ਮੁੰਡੇ ਕੁੜੀਆਂ PhD ਕਰ ਰਹੇ ਹੈ, ਉਹ ਦੇਖਣ ਆਉਣਗੇ, ਯਾਦਗਾਰੀ ਬਣਾ ਜਾਂ ਜੀ। ਮੈਂ ਮਤਲਬ ਪਿੰਡ ਦੇ ਵਿੱਚ ਲੱਭਣਾ ਔਖਾ, ਪਿੰਡ ਦੇ ਵਿੱਚ ਆਉਣਾ ਜਾਣਾ ਔਖਾ, ਤੁਸੀਂ ਚਾਹੁੰਦੇ ਵੀ ਸ਼ਹਿਰ ਦੇ ਵਿੱਚ ਤੁਹਾਨੂੰ ਕਿਤੇ ਕੋਈ ਛੋਟਾ ਮੋਟਾ ਪਲਾਟ ਲੈ ਕੇ ਤੁਹਾਨੂੰ ਮਤਲਬ ਮਕਾਨ ਪਾ ਕੇ ਦਿਆ ਜਾਵੇ, ਤਾਂ ਕਿ ਜਿੱਥੇ ਤੁਹਾਡਾ ਸਮਾਨ ਹੈ ਇਹ ਸਾਰਾ ਸਮਾਨ ਵਧੀਆ ਤਰੀਕੇ ਨਾਲ ਸੈੱਟ ਹੋ ਸਕੇ। ਹਾਂਜੀ ਹਾਂ। ਅਤੇ ਹੁਣ ਤੁਹਾਡੇ ਕੋਲ ਫਿਰ ਮਕਾਨ ਨੂੰ ਇਹ ਸਮਾਨ ਰੱਖਣ ਨੂੰ ਥਾਂ ਵੀ ਨਹੀਂ ਹੋਣੀ? ਕੁਛ ਨਹੀਂ ਹੈ ਜੀ ਥਾਂ, ਬਸ ਜਿੱਥੇ ਮੈਂ ਬੈਠਿਆ ਇੰਨੀ ਕੁ ਥਾਂ ਹੈ, ਇਹ ਵੀ ਬਾਲੇ ਪਏ ਹੋਏ ਆ, ਟੈਲਾਂ ਚੁੰਦੇ ਜੀ ਜਦੋਂ ਬਾਰਸ ਆਉਂਦੀ ਹੈ। ਅੱਛਾ, ਇਹ ਵੀ ਹੋ ਜਾਂਦਾ ਕਿਤੇ ਮੀਂਹ ਮੂੰਹ ਨਾਲ ਹੋ ਸਕਦਾ ਖਰਾਬ ਵੀ ਹੋ ਜਾਵੇ? ਹਾਂਜੀ ਹੋ ਸਕਦਾ ਜੀ, ਅਸੀਂ ਤਾਂ ਪਾਣੀ ਵੱਟ ਜਾਂਦਾ ਜੀ, ਕੱਢਦੇ ਹਾਂ ਫਿਰ ਜਦੋਂ ਮੀਂਹ ਆਉਂਦਾ। ਅੱਛਾ ਜੀ, ਬਾਲਟੀਆਂ ਨਾਲ ਮੈਂ ਪਾਣੀ ਕੱਢਦਾ ਜੀ, ਸਾਰੀ ਰਾਤ ਜਾਗਣਾ ਪੈਂਦਾ। ਅੱਛਾ, ਸਾਰੀ ਰਾਤ ਜਾਗਣਾ ਪੈਂਦਾ, ਮਤਲਬ ਤੰਗੀ ਤੁਸੀਂ ਦੇ ਦਿਨ ਦਿਨਾਂ ਨਾਲ ਮਤਲਬ ਦਿਨ ਕਟਾਈ ਕਰਨੀ ਪੈ ਰਹੀ ਹੈ, ਗੁਰਬਤ ਦੀ ਜ਼ਿੰਦਗੀ ਜੀ ਰਹੇ ਹਾਂ ਜੀ ਆਪਾਂ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।